जल्दी तो जल्दी चैनल ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਤੁਹਾਨੂੰ ਵਧੀਆ ਤੋਂ ਵਧੀਆ ਅਪਡੇਟਸ ਮਿਲਦੀਆਂ ਰਹਿਣ ਤੇ ਬੈਲ ਆਈਕਨ ਨੂੰ ਪ੍ਰੈਸ ਕਰਨਾ ਬਿਲਕੁਲ ਵੀ ਨਾ ਭੁੱਲਿਓ। देश 'ਚ जिथे एक पासे कोरोना लगदा कह रहा है उत्थे ही दूजे पासे बर्ड फ्लू का खौफ भी है। दिल्ली, महाराष्ट्र, उत्तराखंड, उत्तर प्रदेश, केरल, राजस्थान, मध्य प्रदेश, हिमाचल प्रदेश, हरियाणा और गुजरात नूं मिला के कुल 10 सूबियां दे विच बर्ड फ्लू की पुष्टि हो चुकी है। इस दरम्यान बीते कल यानी कि बुधवार नूं 443 होर पंछियां की मौत हो गई है। पूरे सूबे दे 33 ਜ਼ਿਲ੍ਹਿਆਂ ਦੇ ਵਿੱਚੋਂ 16 ਜ਼ਿਲ੍ਹੇ ਬਰਡ ਫਲੂ ਤੋਂ ਪ੍ਰਭਾਵਿਤ ਹਨ। ਪਸ਼ੂ ਪਾਲਣ ਮਹਿਕਮੇ ਮੁਤਾਬਿਕ ਬੁੱਧਵਾਰ ਨੂੰ 296 ਕਾਂ ਅਤੇ 34 ਅਕਤੂਬਰ ਨੂੰ 16 ਮੋਰ ਅਤੇ 97 ਹੋਰ ਪੰਛੀਆਂ ਦੀ ਮੌਤ ਹੋ ਗਈ। ਸੂਬੇ ਵਿੱਚ 25 ਦਸੰਬਰ ਤੋਂ ਹੁਣ ਤੱਕ 4390 ਪੰਛੀਆਂ ਦੀ ਮੌਤ ਹੋ ਚੁੱਕੀ ਹੈ। ਪਸ਼ੂ ਪਾਲਣ ਮਹਿਕਮੇ ਦੇ ਅਧਿਕਾਰੀਆਂ ਮੁਤਾਬਿਕ ਸੂਬੇ ਤੇ ਪੋਲਟਰੀ ਫਾਰਮ ਬਰਡ ਫਲੂ ਤੋਂ ਹੁਣ ਤੱਕ ਸੁਰੱਖਿਅਤ ਨਹੀਂ ਹਨ। ਪਿਛਲੇ ਕੁਝ ਦਿਨਾਂ ਦੇ ਵਿੱਚ ਮਹਿਕਮੇ ਨੇ ਕੋਟਾ, ਬੁੰਦੀ ਅਤੇ ਝਾਲਾਵਾਲ ਪੋਲਟਰੀ ਫਾਰਮ ਦੇ ਨਮੂਨਿਆਂ ਦੀ ਜਾਂਚ ਲਈ ਭੇਜਿਆ ਸੀ ਅਤੇ ਰਿਪੋਰਟ 'ਚ ਨਮੂਨਿਆਂ ਵਿੱਚ ਫਲੂ ਨਹੀਂ ਪਾਇਆ ਗਿਆ। ਅਤੇ ਇਸੇ ਤਰ੍ਹਾਂ ਚੰਡੀਗੜ੍ਹ ਦੀ ਗੱਲ ਕਰਦੇ ਹਾਂ। ਚੰਡੀਗੜ੍ਹ ਦੇ ਵਿੱਚ ਬਰਡ ਫਲੂ ਦੀ ਹਜੇ ਪੂਰਨ ਤੌਰ ਨਾਲ ਪੁਸ਼ਟੀ ਨਹੀਂ ਹੋਈ ਹੈ। ਹਾਲਾਂਕਿ ਜੋ ਲੋਕ ਹਨ ਉਹ ਕਾਫੀ ਜ਼ਿਆਦਾ ਸਤਰਕ ਨਜ਼ਰ ਆ ਰਹੇ ਹਨ ਬਰਡ ਫਲੂ ਨੂੰ ਲੈ ਕੇ ਅਤੇ ਇਹੋ ਕਾਰਨ ਹੈ ਕਿ ਚੰਡੀਗੜ੍ਹ ਦੇ ਵਿੱਚ ਕਿਤੇ ਨਾ ਕਿਤੇ ਹੁਣ ਅੰਡਿਆਂ ਦੇ ਰੇਟ ਵੀ ਘਟ ਚੁੱਕੇ ਹਨ ਅਤੇ ਚੰਡੀਗੜ੍ਹ ਦੇ ਵਿੱਚ ਲੋਕ ਫਿਰ ਵੀ ਸਤਰਕ ਨਜ਼ਰ ਆ ਰਹੇ ਹਨ। ਉਹ ਜਲਦੀ ਤੋਂ ਜਲਦੀ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਤੁਹਾਨੂੰ ਵਧੀਆ ਤੋਂ ਵਧੀਆ ਅਪਡੇਟਸ ਮਿਲਦੀਆਂ ਰਹਿਣ ਤੇ ਬੈਲ ਆਈਕਨ ਨੂੰ ਪ੍ਰੈਸ ਕਰਨਾ ਬਿਲਕੁਲ ਵੀ ਨਾ ਭੁੱਲਿਓ।